أعوذ بالله من الشيطان الرجيم بسم الله الرحمن الرحيم السلام عليكم ورحمة الله وبركاته मैं उम्मीद कर दिया तुसी सारे खुशबाश ते हंसते वसदे होवोगे। ते अज मैं लेके आई हाँ नवी तरकीब, एक नवा नुस्खा, बड़ा ही कारामद नुस्खा मैं लेके आई हाँ। अज मैं बना लगी हाँ सुंड की कड़ी। सुंड का सालन मैं बना लगी हाँ। अज सुंड किदां दी हुंदी आ ए वी मैं तुहानूं विखांदी हाँ। सुंड का सालन मैं पकान लगी हाँ। अज सुंड मैं सुकी लई आ ते ये बाजारों मिल जाती, तुसी किसी भी पंसार की दुकान तो लवोगे तो मिल जाएगी। अज मैं इहदी कड़ी बना लगी हाँ शोरबा, तो अज मैं इहदा सालन बना लगी हाँ। ये बड़ा ही कारामद, मैं इहदा मतलब कि कारामद का मतलब ये कि बड़ी बड़ा ही चंगा सालन कि बच्चों के लाभ आती हो या फिर बच्चों के मुँह चो पानी निकलता हो या कमर दर्द हो घुटन का दर्द हो उस वास्ते बड़ा ही कारामद जहा सालन आ, तो बड़ा ही कारामद जी कड़ी आ। तो ये तुसी एक बारी पका के वेखियो तो उस टाइम मतलब एक शह होंगी है ना कि देर बाद असर कर दिया, तो इन्हें एक रात के अंदर अंदर ये जी सुंड वा एक रात के अंदर अंदर असर हो जाता, तो बड़ा ही कारामद या सालन। अज मैं पका के दिखावगी तुहानू किदां पकाईदा है, तो बड़ा ही मज़ेदार पकदा वा, कौड़ा भी नहीं हुंदा तो बड़ा ही मज़ेदार हुंदा वा। इहदे वास्ते मैं लिया वा, मैं सारियां शावां जिहड़ियां मैं लैके रखियां वा। मैं तीन प्याज लेने, प्याज इस वास्ते क्योंकि कढ़ी बनानी आ, तो जिहड़ा प्याज है थोड़ा जिहा ना सालन थोड़ा जिहा चंगा कर दूगा, संघना कर दूगा। तो इहदे वास्ते एक टमाटर, अदरक मैं लिया वा, तो हरिया मिर्चा लिया मैं, तो मैं डेढ़ चम्मच लिया वा लाल मिर्च का। मिर्चा मैं इसलिए कट लिया वा कि जिहड़ी सुंड हुंदी आ पहले ही बड़ी कौड़ी हुंदी आ, तो इस वास्ते इहदे विच मिर्चा थोड़ियां ही पाई जांदियां वा। तो मैं एक चम्मच लिया वा मैं हल्दी का, छोटा चम्मच जिहड़ा हुंदा वा, तो दो चम्मच मैं लिया नमक दे, तो घ्यो जिहड़ा वा अपने हसबे जरूरत जिन्ना तुसीं पाना चाहो पा सकदे हो। तो जिहड़ी सुंड हुंदी आ इह बड़ी गर्म हुंदी आ, मतलब इन्हां सर्दियां दे विच इह खाई जांदी ज़्यादातर, इहदा सालन बना के खाया जांदा साडे घर विच। जदों बच्चों नूं लाभ आवे, जिहड़ियां बच्चे दे मुँह चों पानी निकले, तो ये गोडियां दी दर्द होवे, लक दी दर्द होवे, कमर दर्द, मतलब जोड़ां दी दर्द जिहड़ी हुंदी आ ना उहदे वास्ते इह बड़ा ही कारामद जिहा सालन आ। तो साडे घर विच इह जदों इदां होवे ना तो फिर बड़ी जल्दी, मतलब हफ्ते विच असीं दो वी पका लईदा वा, तो बड़ा ही सोहना सालन। हुण मैं तुहानूं दिखाउंदी आ कि इह किदां पकाईदा। सब तो पहले मैं सुंड नूं कुट लवांगी चंगी तरह, चट्ठू गिट्टे विच कुट लवांगी, तो इहनू पी के फिर मैं रख लवांगी, फिर उस तो बाद मैं तड़का लावांगी, तो फिर मैं तुहानूं विखांदी आ कि किदां पकाईदा वा। हाँ जी, मैं हुण ना इहनू सुंड जिहड़ी आ मैं कुट के तो पी के रख ली आ, इहनू मैं चट्ठू गिट्टे विच कुटिया सी, तो फिर मैं इहनू ग्राइंडर दे विच पा के तो इदां करके पाउडर बना के रख लिया। तो जिहड़े मैं तीन प्याज ले सी उन्होंने भी मैं पहले कुटिया, कुट के तो उन्होंने भी मैं इदा कुट के जिहड़ा है ना तिना प्याज़ों कुट के तो रख लिया संघना होने वास्ते सालन। तो अदरक तो मिर्चा जड़िया सी उन्होंने भी मैं इदा कुट के तो रख लिया। एक टमाटर जिहड़ा सी मैं उन्होंने भी कट लिया, तो सु जिहड़ा सब्ज़ तनी आ वह भी मैं कट के रख लिया। बाकी सारिया छावें मैं रखी हुई, तो हुण मैं तुहानूं दसदी हाँ एक किदां पकाई दी आ। इहदे वास्ते सब तो पहले मैं देगचा लिया, नीचे अग चला दिती, तो हुण मैं इहदे विच पावांगी घिओ पा देवांगी। घिओ तुसीं अपनी मर्जी दे मुताबक जिन्ना तुसीं पाना चाहो। तो अग मैं हले थोड़ी जी हल्की रखांगी, तो हल्की अग दे विच हुण मैं विच घिओ पा दिता। घिओ तुसीं अपनी मर्जी दे मुताबक जिन्ना तुसीं पाना चाहो पा सकदे हो। तो ये वैसे ही शोरबा हुंदा वा, कड़ी हुंदी आ, तो इहदे विच थोड़ा ही पैंदा वा। तो हुण मैं इहदे विच पा देवांगी बिस्मिल्लाहिर्रहमानिर्रहीम अदरक, तो जिहड़ियां हरियां मिर्चां सी मैं कुट के रखियां सी ते ओह मैं विच पा दित्तियां। नाल ही मैं पा दित्ता वा प्याज जिहड़ा मैं कुट के रखिया सी, प्याज भी मैं पा दित्ता। हुण मैं थोड़ी देर चमचा चलावांगी, थोड़ी देर जिहड़ा ना मैं भुन लवांगी थोड़ा जिहा प्याज भी, तो प्याज विच भी पानी थोड़ा जिहा निकलूगा, तो उस वजह तो इहनूं मैं थोड़ी देर पका लवांगी। सोहना तड़का लग जूगा। थोड़ी देर मैं अग हले मैं हल्की ही चलाई आ, थले बहुती तेज़ नहीं चलाई, तो इन थोड़ा जहा मैं तड़का लगेगा, तो फिर थोड़ा जहा सुनहरी जिवें हो जाए तो फिर मैं विच कोई शै पावांगी। तुसीं वेख रहे हो कि सोहना मेरा जिहड़ा मसाला वा प्याज ते अदरक ते मिर्चा ते सोहना भुज गया, सोहना सुनहरी सुनहरी जिहा हो गया। और फिर मैं इहदे विच दूसरियां छावां शामिल करांगी। बड़ा ही आसान तरीका वा, तो बड़ा ही सोहना सालन, तो बड़ा ही कारामद जिहा सालन पकदा वा ये।
ਅਤੇ ਇਹਦੇ ਵਾਸਤੇ ਬੰਦਿਆਂ ਕਹਿੰਦੇ ਹੁੰਦੇ ਆ ਬਹੁਤੀਆਂ ਦਵਾਈਆਂ ਦੀ ਜ਼ਰੂਰਤ ਨਹੀਂ, ਬੜਾ ਦੇਸੀ ਜਿਹਾ ਨੁਸਖਾ ਵਾ, ਅਤੇ ਇਹ ਬੰਦਾ ਬਣਾ ਕੇ ਅਤੇ ਆਪਣੇ ਘਰ ਬਣਾ ਕੇ ਬੱਚਿਆਂ ਨੂੰ ਵੀ ਦੇ ਸਕਦਾ, ਸ਼ੋਰਬੇ ਦੇ ਨਾਲ ਰੋਟੀ ਦੇ ਸਕਦਾ, ਵੱਡੇ ਵੀ ਖਾਂਦੇ ਆ ਸਾਰੇ। ਤੁਸੀਂ ਵੇਖ ਰਹੇ ਹੋ ਕਿ ਮਸਾਲਾ ਜਿਹੜਾ ਮੇਰਾ ਸੋਨਾ ਭੁੱਜ ਗਿਆ, ਅਤੇ ਘਿਓ ਛੱਡ ਦਿੱਤਾ ਵਾ ਪਿਆਜ਼ ਨੇ, ਅਤੇ ਜਿਹੜਾ ਮੈਂ ਚੀਜ਼ਾਂ ਵਿੱਚ ਪਾਈਆਂ ਸੀ ਉਹਨਾਂ ਨੇ ਘਿਓ ਛੱਡਤਾ ਥੋੜ੍ਹਾ ਜਿਹਾ, ਅਤੇ ਹੁਣ ਮੈਂ ਥੋੜ੍ਹਾ ਜਿਹਾ ਪਾਣੀ ਦਾ ਛਿੜਕਾ ਲਾ ਦਿੱਤਾ, ਥੋੜ੍ਹਾ ਲਾਉਣਾ, ਬਹੁਤਾ ਨਹੀਂ ਪਾਣੀ ਪਾਉਣਾ, ਤਾਂ ਕਿ ਵਿੱਚ ਫਿਰ ਜਿਹੜੇ ਅਸੀਂ ਮਸਾਲੇ ਪਾਉਣੇ ਆ ਅਤੇ ਉਹ ਥੱਲੇ ਨਾ ਲੱਗਣ, ਇਸ ਵਜ੍ਹਾ ਤੋਂ ਮੈਂ ਥੋੜ੍ਹਾ ਜਿਹਾ ਪਾਣੀ ਦਾ ਛਿੜਕਾ ਲਾ ਦਿੱਤਾ। ਔਰ ਮੈਂ ਇਹਦੇ ਵਿੱਚ ਸ਼ਾਮਿਲ ਕਰ ਦਾਂਗੀ ਜਿਹੜੇ ਟਮਾਟਰ ਸੀਗਾ, ਮੈਂ ਟਮਾਟਰ ਇੱਕ ਕੱਟ ਕੇ ਰੱਖਿਆ ਸੀ, ਮੈਂ ਟਮਾਟਰ ਸ਼ਾਮਿਲ ਕਰਤਾ ਵਿੱਚ, ਔਰ ਮੈਂ ਥੋੜ੍ਹੀ ਦੇਰ ਚਲਾਵਾਂਗੀ ਚਮਚਾ ਥੋੜ੍ਹੀ ਦੇਰ, ਤਾਂ ਕਿ ਜਿਹੜਾ ਟਮਾਟਰ ਆ ਉਹਦਾ ਵੀ ਕੱਚਾਪਨ, ਜਿਹੜਾ ਬਹੁਤਾ ਕੱਚਾਪਨ ਹੁੰਦਾ ਵਾ ਉਹ ਦੂਰ ਹੋ ਜਾਏ, ਅਤੇ ਉਨੀ ਦੇਰ ਮੈਂ ਚਮਚਾ ਚਲਾਵਾਂਗੀ, ਨਾਲੇ ਇਹਨੂੰ ਥੋੜ੍ਹਾ ਜਿਹਾ ਮੈਂ ਪਕਾ ਲਵਾਂਗੀ। ਥੋੜ੍ਹੀ ਦੇਰ ਚਲਾ ਕੇ, ਅਤੇ ਇਹ ਜਿਹੜਾ ਸਾਲਣ ਆ ਮੈਂ ਕਹਿੰਦੀ ਸਾਡੇ ਘਰ ਵਿੱਚ ਬਹੁਤਾ ਬਹੁਤ ਖਾਇਆ ਜਾਂਦਾ ਵਾ, ਬਹੁਤ ਇਹ ਸਾਲਣ ਜਿਹੜਾ ਨਾ ਕਹਿੰਦੇ ਹੁੰਦੇ ਆ ਦੇਸੀ ਨੁਸਖਾ ਵਾ, ਅਤੇ ਇਹਨੂੰ ਅਸੀਂ ਬੜਾ ਹੀ ਸਾਡੇ ਘਰ ਵਾਲੇ ਜਿਹੜੇ ਵੱਡੇ ਆ ਅੱਬੂ ਜੋ ਹੋਏ ਅਤੇ ਦਾਦਾ ਅੱਬੂ ਹੋਏ ਇਹ ਬਹੁਤ ਜਿਹੜਾ ਨਾ ਸ਼ੌਕ ਦੇ ਨਾਲ ਕਹਿੰਦੇ ਆ ਪਕਾ ਦਿਓ ਸਾਨੂੰ ਅਤੇ ਅਸੀਂ ਖਾ ਲਈਏ, ਗੋਡਿਆਂ ਦਾ ਦਰਦ ਹੁੰਦਾ ਹੋਵੇ, ਕੋਈ ਜੋੜਾਂ ਦਾ ਦਰਦ ਹੁੰਦਾ ਹੋਵੇ ਜਾਂ ਮੂੰਹ 'ਚੋਂ ਪਾਣੀ ਨਿਕਲਦਾ ਹੋਵੇ, ਅਤੇ ਉਹਦੇ ਵਾਸਤੇ ਬੜਾ ਹੀ ਨੁਸਖਾ ਜਿਹੜਾ ਹੈ ਨਾ ਇਹ ਕਾਰਾਮਾ ਦਾ ਦੇਸੀ ਜਿਹਾ ਹੈਗਾ, ਇਹਦੇ ਵਿੱਚ ਕੋਈ ਬਹੁਤੀ ਸ਼ੈ ਨਹੀਂ ਪੈਂਦੀ ਅਤੇ ਬਹੁਤੀਆਂ ਚੀਜ਼ਾਂ ਨਹੀਂ ਪੈਂਦੀਆਂ ਹੈਗੀਆਂ, ਅਤੇ ਬੜਾ ਹੀ ਆਸਾਨ ਜਿਹਾ ਘਰ ਦੀਆਂ ਚੀਜ਼ਾਂ ਉਹੀ ਜਿਹੜੀਆਂ ਅਸੀਂ ਆਮ ਰੂਟੀਨ ਦੇ ਵਿੱਚ ਜਿਹੜੀਆਂ ਸਾਲਣ ਵਾਸਤੇ ਇਸਤੇਮਾਲ ਕਰੀਦੀਆਂ ਉਵੇਂ ਹੀ ਇਸਤੇਮਾਲ ਕਰੀਦੀਆਂ। ਅਤੇ ਇਹ ਸਰਦੀਆਂ ਦੇ ਵਿੱਚ ਜ਼ਿਆਦਾ ਖਾਇਆ ਜਾਂਦਾ ਵਾ ਸਾਲਣ ਕੜੀ ਜਿਹੜੀ ਹੈ ਸਭ ਤੋਂ ਜ਼ਿਆਦਾ ਸਰਦੀਆਂ ਵਿੱਚ, ਕਿਉਂਕਿ ਗਰਮ ਹੁੰਦੀ ਆ ਅਤੇ ਇਸ ਵਜ੍ਹਾ ਤੋਂ ਇਹ ਸਰਦੀਆਂ ਵਿੱਚ ਹੀ ਬਹੁਤੀ ਸਾਡੇ ਘਰ ਵਿੱਚ ਪਕਾਈ ਜਾਂਦੀ ਆ। ਹੁਣ ਮੈਂ ਥੋੜ੍ਹੀ ਦੇਰ ਚਮਚਾ ਚਲਾਇਆ ਸੀਗਾ ਅਤੇ ਸੋਹਣਾ ਮੇਰਾ ਮਸਾਲਾ ਜਿਹੜਾ ਭੁੱਜ ਗਿਆ, ਮੈਂ ਥੋੜ੍ਹਾ ਜਿਹਾ ਪਾਣੀ ਦਾ ਛਿੜਕਾ ਫੇਰ ਲਾਵਾਂਗੀ ਇੱਕ ਵਾਰੀ ਥੋੜ੍ਹਾ ਜਿਹਾ, ਅਤੇ ਮੈਂ ਥੋੜ੍ਹਾ ਹਿਲਾਵਾਂਗੀ ਤਾਂ ਕਿ ਜਿਹੜੀਆਂ ਮੈਂ ਛਾਵਾਂ ਵਿੱਚ ਹੁਣ ਮਸਾਲੇ ਪਾਉਣੇ ਆ ਲੂਣ ਮਿਰਚਾਂ ਉਹ ਮੇਰੀਆਂ ਜਿਹੜੀਆਂ ਥੱਲੇ ਨਾ ਲੱਗਣ, ਇਸ ਵਜ੍ਹਾ ਤੋਂ ਨਾਲ ਨਾਲ ਮੈਂ ਚਮਚਾ ਚਲਾਈ ਜਾ ਰਹੀ ਹਾਂ। ਹੁਣ ਮੈਂ ਵਿੱਚ ਪਾ ਦਿੱਤੀਆਂ ਲਾਲ ਮਿਰਚਾਂ, ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਪਾ ਸਕਦੇ ਹੋ, ਅਤੇ ਮੈਂ ਇੱਕ ਹੀ ਚਮਚ ਪਾਇਆ, ਮੈਂ ਡੇਢ ਚਮਚ ਰੱਖਿਆ ਸੀ ਉਹਦੇ ਵਿੱਚੋਂ ਮੈਂ ਇੱਕ ਹੀ ਚਮਚ ਜਿਹੜਾ ਲਾਲ ਮਿਰਚਾਂ ਦਾ ਵਿੱਚ ਪਾਇਆ ਵਾ, ਤਾਂ ਕਿ ਬਹੁਤੀਆਂ ਜਿਹੜਾ ਹੁੰਦਾ ਸਾਲਣ ਵਿੱਚ ਮਿਰਚਾਂ ਨਾ ਹੋ ਜਾਣ। ਤਾਂ ਹੁਣ ਮੈਂ ਵਿੱਚ ਸ਼ਾਮਿਲ ਕਰ ਦਾਂਗੀ ਹਲਦੀ, ਹਲਦੀ ਜਿਹੜਾ ਮੈਂ ਇੱਕ ਅੱਧਾ ਚਮਚ ਲਿਆ ਸੀਗਾ ਉਹ ਮੈਂ ਵਿੱਚ ਸ਼ਾਮਿਲ ਕਰ ਦਿੱਤਾ ਵਾ, ਹਲਦੀ ਵੀ ਮੈਂ ਪਾ ਦਿੱਤੀ ਆ। ਇਸ ਤੋਂ ਬਾਅਦ ਮੈਂ ਪਾਵਾਂਗੀ ਨਮਕ, ਨਮਕ ਵੀ ਮੈਂ 2 ਚਮਚ ਲਏ ਸੀ, ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਹਸਬੇ ਜ਼ਰੂਰਤ ਜਿੰਨਾ ਤੁਹਾਡੇ ਘਰ ਵਿੱਚ ਪਾਇਆ ਜਾਂਦਾ ਵਾ ਤੁਸੀਂ ਉਨਾ ਹੀ ਪਾ ਲਵੋ, ਅਤੇ ਆਪਣੇ ਜ਼ਾਇਕਾ ਜਿੱਦਾਂ ਦਾ ਹੁੰਦਾ ਵਾ ਉੱਦਾਂ ਦਾ ਤੁਸੀਂ ਪਾ ਕੇ ਅਤੇ ਖਾ ਸਕਦੇ ਹੋ। ਮੈਂ ਥੋੜ੍ਹੀ ਦੇਰ ਚਮਚਾ ਚਲਾ ਕੇ ਭੁੰਨ ਲਵਾਂਗੀ, ਹੁਣ ਸੋਨਾ ਜਿਹੜਾ ਤੜਕਾ ਵਾ ਇਹ ਮੇਰਾ ਸੋਨਾ ਭੁੱਜ ਜਾਏਗਾ। ਹਰ ਖਾਣੇ ਦੀ ਜਿਹੜਾ ਬੁਨਿਆਦੀ ਸ਼ੈ ਹੁੰਦੀ ਵਾ ਉਹ ਤੜਕਾ ਹੀ ਹੁੰਦਾ ਵਾ, ਤੜਕਾ ਸੋਹਣਾ ਲੱਗ ਜਾਵੇ ਅਤੇ ਫਿਰ ਸਾਲਣ ਬੜਾ ਵਧੀਆ ਅਤੇ ਬੜਾ ਮਜ਼ੇਦਾਰ ਪੱਕਦਾ, ਤੜਕੇ ਦੀ ਸਾਰੀ ਗੱਲ ਹੁੰਦੀ ਆ ਅਤੇ ਤੜਕਾ ਸੋਹਣਾ ਲੱਗਣਾ ਚਾਹੀਦਾ। ਅਤੇ ਮੈਂ ਹੁਣ ਤੜਕਾ ਲਾ ਨਹੀਂ ਸੋਹਣਾ, ਜਦੋਂ ਵੇਖੋ ਕਿ ਤੁਸੀਂ ਤੁਹਾਡਾ ਜਿਹੜਾ ਤੜਕਾ ਲੱਗੇ ਅਤੇ ਸਾਲਣ ਦੇ ਵਿੱਚ ਜਦੋਂ ਘਿਓ ਛੱਡ ਦੇਵੇ ਨਾ ਛਾਵਾਂ ਮਸਾਲਾ ਜਿਹੜਾ ਤੁਹਾਡਾ, ਅਤੇ ਫਿਰ ਇਹਦਾ ਮਤਲਬ ਹੁੰਦਾ ਵਾ ਤੜਕਾ ਬੜਾ ਸੋਹਣਾ ਲੱਗ ਗਿਆ, ਅਤੇ ਮੇਰਾ ਜਿਹੜਾ ਮਸਾਲਾ ਵਾ ਸੋਹਣਾ ਭੁੱਜਣ ਦਿਆ ਵਾ, ਤੁਸੀਂ ਵੇਖ ਰਹੇ ਹੋ ਮਸਾਲਾ ਭੁੱਜ ਗਿਆ ਮੇਰਾ, ਅਤੇ ਜਿਹੜਾ ਘਿਓ ਆ ਉਹਨੇ ਮਸਾਲੇ ਨੂੰ ਛੱਡ ਦਿੱਤਾ, ਸੋਹਣਾ ਭੁੱਜ ਗਿਆ ਮਸਾਲਾ। ਮੈਂ ਪਿਆਜ਼ ਇਸ ਲਈ ਪਾਏ ਸੀਗੇ ਕਿ ਜਿਹੜੀ ਕੜੀ ਆ ਸੋਹਣੀ ਪੱਕ ਜਾਏ। ਹੁਣ ਮੈਂ ਵਿੱਚ ਸ਼ਾਮਿਲ ਕਰ ਦਿੱਤੀ ਆ ਸੁੰਡ ਜਿਹੜੀ ਮੈਂ ਕੁੱਟ ਕੇ ਅਤੇ ਬਰੀਕ ਕਰਕੇ ਪਾਊਡਰ ਵਰਗੂ ਕਰਕੇ ਅਤੇ ਰੱਖ ਲਈ ਸੀ, ਔਰ ਮੈਂ ਵਿੱਚ ਸ਼ਾਮਿਲ ਕਰ ਦਿੱਤਾ, ਉਹਨੂੰ ਮੈਂ ਥੋੜ੍ਹੀ ਦੇਰ ਭੁੰਨਾਂਗੀ। ਮਾਸ਼ਾਅੱਲਾ ਬੜੀ ਸੋਹਣੀ ਖੁਸ਼ਬੂ ਆਉਂਦੀ ਆ ਵਿੱਚ ਪਾਉਂਦੇ ਆ, ਸਾਰੀ ਸੋਹਣੀ ਖੁਸ਼ਬੂ ਆਉਣ ਲੱਗ ਗਈ ਹੈ ਅਤੇ ਸੋਹਣਾ ਲੱਗਣ ਲੱਗ ਪਿਆ ਵਾ ਸਾਲਣ। ਕੁਛ ਲੋਕ ਇਹਦੀਆਂ ਪਿੰਨੀਆਂ ਵੀ ਬਣਾ ਕੇ ਖਾਂਦੇ ਆ, ਇਹਦੀਆਂ ਸੁੰਡ ਦੀਆਂ ਪਿੰਨੀਆਂ ਵੀ ਖਾਈਆਂ ਜਾਂਦੀਆਂ ਵਾ, ਅਤੇ ਮੈਂ ਉਹ ਵੀ ਤੁਹਾਨੂੰ ਕਿਸੇ ਦਿਨ ਬਣਾ ਕੇ ਵਿਖਾਵਾਂਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਮੇਰੇ ਚੈਨਲ ਜਿਹੜੀ ਵੀਡੀਓ ਵਾ ਇਹਨੂੰ ਸ਼ੇਅਰ ਵੀ ਕਰਿਓ, ਅਤੇ ਬੜਾ ਦੇਸੀ ਜਿਹਾ ਨੁਸਖਾ ਵਾ। ਤੁਸੀਂ ਵੇਖ ਰਹੇ ਹੋ ਮੈਂ ਵਿੱਚ ਧਨੀਆ ਵੀ ਪਾ ਦਿੱਤਾ ਨਾਲੋ ਨਾਲ, ਨਾਲ ਨਾਲ ਮੈਂ ਤੁਹਾਨੂੰ ਦੱਸੀ ਵੀ ਜਾਂਦੀ ਹਾਂ, ਨਾਲ ਨਾਲ ਮੈਂ ਧਨੀਆ ਪਾ ਦਿੱਤਾ, ਅਤੇ ਹੁਣ ਮੈਂ ਥੋੜ੍ਹੀ ਦੇਰ ਚਮਚਾ ਚਲਾਵਾਂਗੀ।
ਸੋਨਾ ਸਾਲਿਆਂ ਪੱਕਦਾ ਵਾ, ਬਹੁਤ ਮਜ਼ੇਦਾਰ ਜਿਹਾ ਸੋਨਾ ਪੱਕਦਾ ਵਾ, ਕਰਾਰਾ ਬਹੁਤ ਹੁੰਦਾ ਵਾ। ਅਤੇ ਗਰਮ ਹੁੰਦੀ ਆ ਨਾ ਸੁੰਡ, ਅਤੇ ਸੋਹਣੀ ਪੱਕਦੀ ਹੈ, ਅਤੇ ਸਰਦੀਆਂ ਵਿੱਚ ਬੜੀ ਚੰਗੀ ਰਹਿੰਦੀ ਆ ਬੰਦੇ ਵਾਸਤੇ। ਅਤੇ ਇਹ ਬਹੁਤ ਸੋਹਣੀ, ਜਿੱਦਾਂ ਲੱਕ ਦਰਦ ਹੋ ਗਿਆ ਅਤੇ ਲੱਤਾਂ ਨੂੰ ਹੋ ਗਈ, ਗੁੱਟਰਿਆਂ ਨੂੰ ਜਿਹੜੇ ਗੋਡੇ ਹੁੰਦੇ ਆ ਇਹਨਾਂ ਨੂੰ ਪੀੜ ਹੋਵੇ ਅਤੇ ਜੋੜਾਂ ਨੂੰ ਪੀੜ ਹੋਵੇ, ਅਤੇ ਉਹਦੇ ਵਾਸਤੇ ਬੜਾ ਹੀ ਕਾਰਾਮਦ ਜਿਹਾ ਨੁਸਖਾ ਵਾ, ਬੜਾ ਕਾਰਾਮਦ। ਸਾਲਣ ਸਾਲਣ ਦੇ ਤੌਰ 'ਤੇ ਬੰਦਾ ਖਾ ਲੈਂਦਾ ਵਾ ਅਤੇ ਕੰਮ ਹੋ ਜਾਂਦਾ, ਇਲਾਜ ਹੋ ਜਾਂਦਾ, ਬੰਦਾ ਫਾਇਦਾ ਹੋ ਜਾਂਦਾ ਸਾਲਣ ਦੇ ਜ਼ਰੀਏ ਹੀ। ਨਾਲ ਬੰਦਾ ਰੋਟੀ ਖਾ ਲੈਂਦਾ, ਨਾਲ ਹੀ ਜੋੜਾਂ ਦੀ ਦਰਦਾਂ ਵੀ ਹਟ ਜਾਂਦੀਆਂ। ਤੁਸੀਂ ਵੇਖ ਰਹੇ ਹੋ ਕਿ ਮੇਰਾ ਸੋਨਾ ਪੁੱਜ ਗਿਆ, ਅਤੇ ਹੁਣ ਮੈਂ ਵਿੱਚ ਪਾਣੀ ਸ਼ਾਮਿਲ ਕਰ ਦਿੱਤਾ ਵਾ, ਇੱਕ ਹੀ ਗਲਾਸ ਮੈਂ ਪਾਣੀ ਦਾ ਪਾਇਆ ਵਾ ਵਿੱਚ, ਇੱਕ ਹੀ ਗਲਾਸ। ਬਾਕੀ ਤੁਸੀਂ ਆਪਣੇ ਮੁਤਾਬਕ ਜਿੰਨਾ ਤੁਸੀਂ ਪਾਉਣਾ ਚਾਹੋ, ਅਗਰ ਤੁਸੀਂ ਭੁੰਨਿਆ ਹੋਇਆ ਵੀ ਖਾਣਾ ਚਾਹੋ ਤਾਂ ਤੁਸੀਂ ਪਾਣੀ ਨਾ ਪਾਵੋ, ਅਤੇ ਹਲਕਾ ਜਿਹਾ ਛਿੜਕਾ ਲਾ ਕੇ ਅਤੇ ਤੁਸੀਂ ਰੋਟੀ ਦੇ ਨਾਲ ਖਾ ਸਕਦੇ ਹੋ। ਅਤੇ ਲੇਕਿਨ ਸਾਡੇ ਘਰ ਵਿੱਚ ਥੋੜ੍ਹੀ ਜਿਹਾ ਸ਼ੋਰਬਾ ਹੁੰਦਾ ਵਾ, ਇਸ ਵਜ੍ਹਾ ਤੋਂ ਮੈਂ ਇੱਕ ਗਲਾਸ ਪਾਣੀ ਦਾ ਵਿੱਚ ਸ਼ਾਮਿਲ ਕਰ ਦਿੱਤਾ ਵਾ। ਹੁਣ ਥੋੜ੍ਹੀ ਦੇਰ ਮੈਂ ਚਮਚਾ ਚਲਾ ਕੇ ਅਤੇ ਇਹਨੂੰ ਮੈਂ ਢੱਕ ਕੇ ਰੱਖ ਦੇਵਾਂਗੀ 5 ਮਿੰਟ ਵਾਸਤੇ, ਤਾਂ ਕਿ ਸੋਨਾ ਜਿਹੜਾ ਕੜੀ ਆ ਇਹ ਸੋਹਣੀ ਪੱਕ ਜਾਵੇ, ਅਤੇ ਜਿਹੜੀ ਸੁੰਡ ਵਾ ਉਹ ਵੀ ਸੋਹਣੀ ਜਿਹੜੀ ਆ ਨਾ ਪੱਕ ਜਾਵੇ ਪਾਣੀ 'ਚ। ਮੈਂ ਇੱਕ ਗਲਾਸ ਪਾਣੀ ਦਾ ਵਿੱਚ ਸ਼ਾਮਿਲ ਕੀਤਾ ਵਾ, ਹੁਣ ਇਹਨੂੰ ਮੈਂ ਥੋੜ੍ਹੀ ਦੇਰ ਲਈ ਢੱਕ ਕੇ ਅਤੇ ਰੱਖ ਦੇਵਾਂਗੀ 5 ਮਿੰਟ ਵਾਸਤੇ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, 5 ਮਿੰਟ ਵਾਸਤੇ ਮੈਂ ਢੱਕ ਕੇ ਰੱਖਤਾ। ਹੁਣ ਮੇਰਾ 5 ਮਿੰਟ ਜਿਹੜੇ ਆ ਹੋ ਜਾਣਗੇ, ਅਤੇ ਫਿਰ ਮੈਂ ਇਹਨੂੰ ਖੋਲ੍ਹ ਕੇ ਅਤੇ ਵੇਖਾਂਗੀ ਕਿੱਦਾਂ ਦੀ ਪੱਕੀ ਆ। ਹੁਣ ਮਾਸ਼ਾਅੱਲਾ ਮੇਰੇ 5 ਮਿੰਟ ਪੂਰੇ ਹੋ ਗਏ ਆ, ਅਤੇ ਇਹਨੂੰ ਮੈਂ ਵੇਖਾਂਗੀ। ਮਾਸ਼ਾਅੱਲਾ ਬਹੁਤ ਸੋਹਣਾ ਸਾਲਣ ਪੱਕਿਆ ਵਾ, ਦੇਖਣ ਨੂੰ ਵੀ ਸੋਹਣਾ ਲੱਗਣ ਦਿਆ ਵਾ, ਅਤੇ ਖੁਸ਼ਬੂ ਵੀ ਬੜੀ ਚੰਗੀ ਆਉਂਦੀ ਆ, ਬੜੀ ਵਧੀਆ ਜੀ, ਅਤੇ ਸ਼ਕਲਾਂ ਸੂਰਤੋਂ ਵੀ ਸੋਹਣਾ ਲੱਗਣ ਦਿਆ ਵਾ ਸਾਲਣ। ਮੈਂ ਤੁਹਾਨੂੰ ਵਿਖਾਉਂਦੀ ਹਾਂ ਹਿਲਾ ਕੇ, ਮਾਸ਼ਾਅੱਲਾ ਬੜਾ ਹੀ ਸੋਹਣਾ ਪੱਕਿਆ ਵਾ, ਬੜਾ ਮਜ਼ੇਦਾਰ ਜਿਹਾ, ਬੜਾ ਸੋਹਣਾ ਸਾਲਣ ਪੱਕਦਾ। ਤੁਸੀਂ ਵੀ ਬਣਾ ਕੇ ਵੇਖਿਓ ਇੱਕ ਵਾਰੀ, ਅਤੇ ਹੁਣ ਮੈਂ ਤੁਹਾਨੂੰ ਪਾ ਕੇ ਦਿਖਾਵਾਂਗੀ ਪਲੇਟ ਵਿੱਚ। ਦੇਖੋ ਕਿੰਨਾ ਸੋਹਣਾ ਸਾਲਣ, ਵੇਖਣ 'ਚ ਵੀ ਸੋਹਣਾ ਲੱਗਣ ਦਿਆ ਵਾ। ਇਹ ਵਾ ਸੁੰਡ ਦੀ ਕੜੀ, ਸੁੰਡ ਦਾ ਸਾਲਣ, ਸ਼ੋਰਬਾ ਵੀ ਤੁਸੀਂ ਕਹਿ ਸਕਦੇ ਹੋ, ਅਤੇ ਅਸੀਂ ਕਹਿੰਦੇ ਹਾਂ ਸੁੰਡ ਦੀ ਕੜੀ। ਅਤੇ ਮੈਂ ਉਹਦੇ 'ਤੇ ਧਨੀਆ ਪਾਤਾ, ਬੜਾ ਹੀ ਮਜ਼ੇਦਾਰ ਅਤੇ ਲਜ਼ੀਜ਼ ਜਿਹਾ ਸਾਲਣ ਤੁਸੀਂ ਤਿਆਰ ਕਰ ਲਓ, ਅਤੇ ਬੜਾ ਹੀ ਫਾਇਦਾ ਇਹਦਾ। ਇਹ ਸਰਦੀਆਂ ਵਾਸਤੇ ਲੱਕ ਦਰਦ ਅਤੇ ਜਿੰਨੇ ਵੀ ਬੰਦੇ ਦੇ ਜੋੜਾਂ ਦੇ ਦਰਦ ਹੁੰਦੇ ਆ ਉਹ ਸਾਰੇ ਠੀਕ ਹੋ ਜਾਂਦੇ ਆ, ਬੜਾ ਕਾਰਾਮਦ ਦੇਸੀ ਨੁਸਖਾ। ਅਤੇ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੋਵੇ ਅਤੇ ਮੇਰਾ ਤਰੀਕਾਕਾਰ ਚੰਗਾ ਲੱਗਦਾ ਹੋਵੇ, ਤਾਂ ਤੁਸੀਂ ਮੈਨੂੰ ਸਪੋਰਟ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ, ਅਤੇ ਨਾਲ ਮੇਰਾ ਚੈਨਲ ਜਿਹੜਾ ਵਾ ਅਨਸਬਸਕ੍ਰਾਈਬ ਵੀ ਕਰ ਦਿਓ। ਓਨੀ ਦੇਰ ਵਾਸਤੇ ਮੈਂ ਤੁਹਾਨੂੰ ਅੱਲਾ ਹਾਫਿਜ਼ ਕਹਿੰਦੀ ਹਾਂ, ਆਪਣੀਆਂ ਦੁਆਵਾਂ ਵਿੱਚ ਯਾਦ ਰੱਖਿਓ, ਅੱਲਾ ਤੁਹਾਨੂੰ ਖੁਸ਼ ਰੱਖੇ, ਆਬਾਦ ਰੱਖੇ। ਅੱਲਾ ਹਾਫਿਜ਼।